ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ ਸੰਦੀਪ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਅਤੇ ਵੀਰ ਜੀ, ਅੱਜ ਆਪਣੀ ਵੀਡੀਓ ਹੈਗੀ ਆ ਪਿੰਡ ਬੋੜੇਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਡਾਕਟਰ ਸਾਹਿਬ ਕੋਲ ਆ ਚੁੱਕੇ ਜਾਂ ਫਿਰ ਆਪਾਂ ਅੱਜ ਵੀ ਨੇ ਕੋਈ 4-5 ਦੇ ਲਗਭਗ ਪਸ਼ੂ ਸੇਲ ਆ, ਬਿਲਕੁਲ ਜਾਇਜ਼ ਜੀ, ਕਿਵੇਂ ਪਸ਼ੂ ਹੁੰਦੇ ਬਾਈਆਂ ਕੋਲ ਜੀ। ਅਤੇ ਹੁਣ ਵੀਰ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕੋਰਡ ਆ। ਉਸ ਤੋਂ ਪਹਿਲਾਂ ਵੀਰ ਜੀ, ਕਸਟਮਰ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਬੜੇ ਵੱਧ ਸ਼ੇਅਰ ਕਰਦਾ ਕਰੋ। ਚਲੋ ਗਾਹ ਵੀ ਕਿਵੇਂ ਦਾ ਫਾਇਦਾ ਸਕੇ, ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ। ਹਾਂ ਵਧੀਆ ਜੀ, ਵਧੀਆ। ਹੋਰ ਸੁਣਾਓ ਤੁਸੀਂ, ਕਿਵੇਂ ਚੱਲ ਰਿਹਾ ਜੀ ਕੰਮ? ਚਲੋ ਚਲੋ, ਵਧੀਆ ਚੱਲ ਰਿਹਾ ਜੀ ਕੰਮ। ਵੇਖਿਆ ਮਾਲ ਜੀ ਪਹਿਲਾਂ? ਮਾਲ ਵੇਖਿਆ ਉਸ ਤੇ ਨਹੀਂ ਵੇਖਿਆ ਸਾਰਾ। ਚਲੋ ਚਲੋ, ਬਾਕੀ ਮਾਲ ਆਉਂਦਾ ਜਾਂਦਾ ਰਿਹਾ। ਹਾਂ ਬਿਲਕੁਲ ਜੀ, ਬਿਲਕੁਲ। ਚਲੋ ਕਦੇ ਰਹਿ ਵੀ ਜਾਂਦੇ ਜੀ, ਕੋਈ ਚੱਕਰ ਨਹੀਂ। ਹਾਂ ਅੱਜ ਫਿਰ ਕਿੰਨੇ ਭਾਈ ਜੀ? ਬਸ 4 ਪਸ਼ੂ ਸੇਲ ਜੀ ਆਪਣੇ ਕੋਲ। 4? ਹਾਂਜੀ ਹਾਂਜੀ। ਚਲੋ ਦੱਸੋ ਜੀ ਇਹਦੇ ਬਾਰੇ। ਸੰਦੀਪ ਪਰਸੋਂ ਵੀ ਸੂਈ ਆ, ਝੋਟੀਆਂ ਨੇ ਉੜ ਗਿਆ ਬੱਚਾ। ਕੱਟੀ ਸੀ ਦੂਜਾ ਸੂਆ? ਹਾਂਜੀ ਕੱਟੀ ਆ ਗਈ ਨਾ। ਹਾਂਜੀ, ਉਹਦੇ ਬਾਰੇ ਕੋ ਕੀ ਲੱਗਾ? ਹਾਂ ਨਹੀਂ, ਬੜਾ ਕੈਮ ਲੱਗਾ। ਕਿੰਨੇ ਦੁੱਧ ਲਈ ਜੀ? ਇਹ ਪਹਿਲੇ ਸੂਏ ਦੁੱਧ ਨੇ 13-14 ਕਿਲੋ ਸਟਾਰਟ ਵਾਲੀ ਹੈ। ਪਹਿਲੇ ਸੂਏ 13-14 ਕਿਲੋ ਸੂਈ ਹੁਣ? ਠੀਕ ਆ। ਆਰਡਰ ਮੇਰਾ 15-16 ਕਿਲੋ ਤੇ ਨਾਰਮਲ ਹੈ, ਵੇਖੋ ਲੈ ਆਉਣ। 11-12 ਕਿਲੋ ਬੋਲਾ ਹੀ ਹੈ। ਹਾਂਜੀ, 11-12 ਕਿਲੋ ਬੋਲਾ ਹੀ ਹੈ। 11-12 ਕਿਲੋ ਬੋਲਾ ਹੀ ਹੈ ਜੀ। ਆ ਵੇਖੋ ਘਰਾਂ ਦੀ ਲੈਵਾ, ਵੇਖੋ ਕੀ ਲੱਗਾ। ਨਹੀਂ ਠੀਕ ਹੈ ਜੀ, ਲੈਵਾ। ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਛੱਡ ਦੋ, ਛੱਡ ਲੋ, ਛੱਡ ਲੋ। ਕੱਟਾ ਆ ਗਿਆ ਨਾ? ਆਪਾਂ ਕੱਟੀ ਗਈ ਨੇ। ਅੱਛਾ, ਠੀਕ ਹੈ ਜੀ। ਆ ਜਾਓ ਉਧਰ, ਆ ਜਾਓ, ਕੋਈ ਨੀ। ਇਹ ਜੀ, ਇਹ ਸੰਦੀਪ ਜੀ ਦੂਜਾ ਸੂਆ ਸੂਈ ਆ। ਹਾਂਜੀ, ਸੂਈ ਨੂੰ ਅੱਜ ਨੂੰ ਹੋ ਗਿਆ ਜੋ 7-8 ਦਿਨ ਕੱਟੀ, ਵੇਖੋ ਲੋਹੀ ਕੱਟੀ ਮਾਰੇ। ਲੋਹੀ ਕੱਟੀ ਆ ਗਿਆ ਨਾ, ਕਿੱਦਾਂ ਦੀ ਪਲੀ ਕੱਟੀ? ਬਹੁਤ ਚੰਗਾ ਟੀਕਾ ਲੱਗਾ ਤੋਰ ਤੋਰ ਨੂੰ ਵੀ। ਤੁਹਾਡੇ ਜੀ ਇਸ ਕੋ ਹੁੰਦੀ ਹੈ ਤੋਂ ਖਾਣ ਲੈਵਾ, ਵੇਖੋ ਕਿੱਦਾਂ ਦਾ ਹੈ। ਠੀਕ ਹੈ, ਤੋਰੋ। ਲੋ ਜੀ, ਲੋਹੀ ਕੱਟੀ, ਹੁਣ ਇਹਨੂੰ ਲੈ ਚਲੋ ਘਰਾਂ ਦੀ। ਹਾਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਚੁਆ ਚੂ ਵਧੀਆ, ਬਹੁਤ ਜ਼ਿਆਦਾ, ਇੱਕ ਨੰਬਰ। ਆਨੰਦ ਕਰੋ। ਠੀਕ ਆ, ਬਿਲਕੁਲ ਜੀ। ਮੈਂ 3:30-4 ਹੋ ਜਾਣਗੇ। ਹਾਂਜੀ, ਇੱਧਰੋਂ ਨਾੜਾਂ ਨੂੰ ਕਿੱਦਾਂ ਲੱਗੀਆਂ ਜੀ? ਦੁੱਧ ਵਾਲੀ ਥਣ ਬਹੁਤ ਹੀ ਜ਼ਿਆਦਾ ਵਧੀਆ ਕੱਢਦੀ ਜੀ, ਬਿਲਕੁਲ। ਹਾਂਜੀ, ਫਿਰ ਲੈਵਾ ਕੀ ਐਡਾ ਮੋਟਾ ਚੋਣ ਲੱਗਾ ਜੀ। ਅੱਛਾ ਜੀ, ਹਾਂਜੀ। ਸੰਦੀਪ ਜੀ, ਮੁੱਲ ਜਾਇਜ਼ ਜੇ ਕਰਨੇ ਦੇਣ ਵਾਲੇ ਜੀ, ਮੁੱਲ ਭਾਅ ਝੋਟੀ 80-85 ਦੀ ਵਿਕਦੀ ਆ। ਆਪਾਂ ਝੋਟੀ ਦੇਣ ਵਾਲਾ ਮੁੱਲ ਕਹਿੰਦਾ 76,000 ਝੋਟੀ ਦੇ ਦਾਂਗੇ। ਹੋਰ ਕਰ ਦਿਓ, 1,000 ਹੋਰ ਛੋਟ ਕਰ ਦਾਂਗੇ ਦੇਣ ਵਾਲਾ ਮੁੱਲ ਹੀ ਪਾਇਆ। ਚਲੋ ਪਰ ਠੀਕ ਆ, ਛੱਡ ਦੇ, 75,000 ਕਰ ਦੇ ਛੋਟ। 75,000 ਦੀ ਝੋਟੀ ਦੇ ਦਾਂਗੇ। ਚਲੋ ਆ ਗਈ, ਮਾਰੋ ਤਾਰਾ। ਆ ਗਈ ਨਾ? ਆ ਗਈ ਆ ਗਈ। ਵਧੀਆ ਬਣਾ ਗਈ ਸਾਨੀ ਥਾਣੀ, ਬੜਾ ਚੋਣ ਲੈ ਤੋ ਕਿਦਾਂ ਲਗਾਏ। ਵਧੀਆ ਲੱਗੀ ਧੁੱਪ ਨਾ ਜੀ, ਹੁੰਦਾ ਬਾਅਦ ਗਰਮੀ ਲੱਗਣੀ ਜੀ। ਨਹੀਂ, ਬਹੁਤ ਵਧੀਆ ਬਣਾਇਆ ਜੀ ਡਾਕਟਰ ਸਾਹਿਬ, ਬਿਲਕੁਲ ਜਾਇਜ਼ ਰੱਖੋ ਕੰਮ। ਹਾਂਜੀ, ਹਾਂਜੀ, ਝੋਟੀ ਦਾ ਮੁੱਲ ਭਾਵੇਂ 5 ਦੇ ਵੇਚ ਗਏ, ਆਪਾਂ ਝੋਟੀ 95,000 ਦੀ ਦੇ ਦਾਂਗੇ। ਹੋਰ ਕਰ ਦਿਓ ਮਾਨ ਦਾ, ਪੂਰੇ 90 ਦੀ 90 ਦੇ ਦਈਏ। ਚਲੋ, ਤੁਹਾਡਾ ਕਿਉਂ ਨਹੀਂ ਮੋੜਨਾ, ਜਾਣ ਦਿਓ 90 ਦੀ। ਝੋਟੀ ਵੇਖ ਲਓ ਕਿੱਦਾਂ ਦੀ। ਨਹੀਂ ਠੀਕ ਹੈ ਜੀ,
ਠੀਕ ਆ ਹਾਂ ਕਿਦਾਂ ਲੱਗਾ ਕਿ ਚੰਗੀ ਚੰਗੀ ਝੂਠ ਨਹੀਂ ਲੈ ਬੰਨਾ ਬੰਨਾ ਜੀ ਬੰਨਾ ਬੰਨਾ ਪੂਰੇ ਨੱਬੇ ਦੀ ਦਾ ਚਲੋ ਠੀਕ ਆ ਆਹਾ ਜੀ ਸੰਦੀਪ ਜੀ ਤੀਜਾ ਸਵਾਸ ਹੋਈ ਗਿਆ ਮਾਰੀ ਹਾਂ ਜੀ ਅੱਜ ਸੋਇਰ ਨੂੰ 8 9 ਦਿਨ ਲਗਾ ਕੱਟੀ ਹੈ ਜੀ ਪਰਲੀ ਕੱਟੀ ਹੈ ਨਾ ਪਰਲੀ ਕੱਟੀ ਠੀਕ ਆ मज जी काली कटी है ना दी हाँ जी डॉक्टर साहब फिर संदीप जी व्यक्ति दे दिए दे लो एक ही मुल 77,000 दी दे दांगे पूरे 75 दी 75 दे दिए वे लो मज बड़ी तीन ही होर छड़ दो नहीं नहीं महीने अच्छा जी ठीक है सही दुध किन्ना जी दुध 12 किलो में 10 किलो दी 10 किलो गारंटी तोरो तोरो लो जी 12 किलो तो पर 10 किलो गारंटी है ਤੋਰੋ ਕਰਾ ਦੇ ਸੋਇਰੋ ਮਹੀਨੇ ਦੋ ਚਾਦਰ ਘੱਟ ਹੀ ਹੋਣਗੇ ਠੀਕ ਹੈ ਜੀ ਹੋਰ ਪੁੱਛੀ ਪਣੀ ਹੈ ਲੋ ਜੀ ਖਾਣੇ ਵਾਲੇ ਤੋਂ ਕੀ ਬਣਾਉਂਦੀ ਹੈ ਬਾਜੀ ਵੇ ਖਾਣੇ ਦਾ ਕੀ ਹੈ ਸੈਂਪੂ ਦਾ ਵਧੀਆ ਬਣਾਇਆ ਜੀ ਹਾਂਜੀ ਫਿਰ ਇਹ ਸੰਦੀਪ ਜੀ ਦੇ ਦਾਂਗੇ ਹੁਣ ਇਸ ਟਾਈਮ ਤੇ ਪੂਰੇ 70 ਦੀ ਦੇ ਦਾਂਗੇ ਕੰਮ ਨੇ ਬੜੋ ਇੱਕੋ ਹੀ ਗੱਲ ਹੈ ਬੜੋ बस आही है जी तो लो जी देखो पर चुवाई करके चेक करके पास करके है ना भाई जी आला पूरी तसल्ली नाल तसल्ली करके खड़ो जी चलो बोलो ना डॉक्टर नंबर पिंड मेरा बॉडी वाला कांग हां जी तहसील मजीठा नाम मेरा अवतार सिंह ठीक है पिंड बॉडी वाला कांग फोन नंबर 7745799942 सत श्री अकाल सत श्री अकाल